बिस्मिल्लाहिर्रहमानिर्रहीम, अस्सलाम वालेकुम मेरे बहन भाइयों। अल्लाह तन खुश रखे, आबाद रखे, हर दुख तकलीफ तो दूर रखे। इसे दुआ ना आज की वीडियो शुरू कर दिया। शुरू करने से पहले छोटी रिक्वेस्ट कर दी, ऐशा फैमिली ब्लॉग चैनल सब्सक्राइब नहीं किया उन्होंने सब्सक्राइब करो, जरा बैल का बटन जरूर प्रेस करो कि साड़ी हर वीडियो नोटिफिकेशन मेरे भैन भरावों तक बार वक्त पहुँचता रहे। आज की वीडियो कुछ इस तरह, मैं आई हुई हाँ शिमला बेटी के घर, तो हजे मरियम बेटी नाश्ता बना रही थी, तो मैंने काम से शिमला बेटी नहीं दे, मैं इस वास्ते फिर इधर इधर आई सी। तो हूँ शिमला ने फिर नाश्ता तैयार कर लिया वा, रोटी बना ली है, तो हूँ मैं नाश्ता करती हाँ। पहले नाश्ता करके फिर शिमला के नाल भी बैठ के गप शप लावे, अपने भैन भरावान फिर नाल दिखाऊंगी, तो नाश्ता कर लें। नाश्ता करके तो फिर उस तो बाद फिर मैं घर जावगी, घर जाके फिर जो सीन घर का होया तो फिर मैं वो भी नाल अपने भैन भरावान के नाल नाल जरूर शेयर करूँगी, क्योंकि मैं अपने कल वाले ब्लॉग में भी दस्या भी मैं है ना मिट्टी जी लाई सी, मिट्टी ला ला के मैं बहुत ज़्यादा थक गई सी, इन्नी की थकावट मैंने हो गई, सारे जिसम खुजाओ मेरे हो गए थे, तो मेडिसिन भी ली सी, फिर भी फर्क नहीं सी आएगा, तो मेरे को ब्लॉग नहीं बन सके है। तो मैं छे दिन दो तीन दिन हो गए तो मैं बनाया ही नहीं, एक जरा मसा बना के देनी सी मैं, तो शुक्र अल्लाह का कुछ तो भी बेहतर भी है तो कुछ नहीं भी ठीक है। तो अल्लाह पाक सब तंदुरुस्ती देवे, सेहत देवे, जो बीमार वा अल्लाह ताला उन्होंने सबनों शिफा देवे। तो मेरी माँ बहुत दूर बैठी आ, राती भी उन्होंने मैसेज मैंने आया सी बहुत ज़्यादा बीमार आ भी, तो मेरे भैन भाई वो वास्ते भी दुआ करियो, अल्लाह पाक उन्होंने भी तंदुरुस्ती सेहत दे देवे। तो कहते सियाण की कहावत है, मेरे हर ब्लॉग में मेरी यही गल होंगी आ भी है ना, आप किसी लिए दुआ करा ना तो अपने लिए कोई करूगा, तो अल्लाह पाक हर एक टाइम की मूँह की कड़ी हुई अल्लाह ताला मंजूर कर लैंदा वा। तो मेरी माँ वास्ते ज़्यादा तो ज़्यादा दुआ करियो, अल्लाह पाक उन्होंने भी तंदुरुस्ती सेहत देवे, तो जिन्हें बीमार है अल्लाह पाक सबनों शिफा दे। आमीन सुमामीन। तो मैं हूँ कर दी नाश्ता, जो मेरे भैन भरावान ने भी नाश्ता करना वा तो आज तो नाश्ता कर दी, नाश्ता कर हाँ जी मैं शिमला बेटी बैक कैमरा करके मैं दिखाई हाँ हाँ जी मैं फ्रंट किया बैक कैमरा करके दिखाई, शिमला बेटी रोटी बना रही है, देखो जी नसीब दस गा। मैं सुबह उठी मेन काम सी, मैं इस वास्ते इधर आई, तो हम शिमला बेटी नाश्ता बना रही है, नाश्ता बना फिर अस खाने चढ़िया हुई छोटा जा किचन देखो इस तरह ना छोटा जा किचन बनाया हुआ वा, सही अपना खड़ो के अपना भी गुजारा बंदा कर लेंदा वा। हां जी जे तेरे शमैला पौड़ियां ना उपर चढ़िया हुंदियां ना इथों दी, फिर खुला डुला किचन बन जाना सी, जगह थोड़ी भी हो गुजारा हो जाता। हां जी अल्लाह पाक सब नू अपने बैठने की छत दे, अल्लाह पाक सब बेचारे रुलदे फिरदे आ, जेड़े एक मुश्किल वक्त दे विच एक डंग दी रोटी खाने तो भी औखे आ, अल्लाह पाक सब नूं देवे, सिर दी छत जेड़ी बैठन दी भी सब नूं देवे। आमीन सुमामीन। लो जी रोटी बन के आ गई आ, शिमला दे कोल ही बैठी मैं पीढ़ी दे उत्ते बैठी हाँ, ते नाल बनी हुई दाल बड़ी मज़ेदार, दाल तो मेरी फेवरेट आ, कहिंदे हर शहर तो दिल अखता हो जाता वा, दाल तो नहीं हुंदा हैगा, तो दाल बनी हुई है, नाश्ता मेरा आ चुका वा, तो हम मैं नाश्ता कर दी हाँ, नाश्ता करके किचन के बैठी इतने कोल शिमला दे नाश्ता कर लेना, नाश्ता करके हाँ जी नाश्ता करके फिर चलते हैं। हम मैं जा रही उपर छत, शिमला ने मुर्गियाँ रखिया वा, मुर्गियाँ दिखाई अपने भैन भरावान में, देखो माशाल्लाह मुर्गियाँ रखिया हुई, छत के उपर खुडा बनाया वो, आ जाओ आ जाओ आ जाओ आ जाओ आ जाओ निकलो, देखो सारिया सारे भज गए बाहर, छत के उपर खुडा बनाया हुआ, खुडा बना के उपर मुर्गिया रखी हुई, हूँ मैं नीचे आ गई मुर्गिया दिखा के, पहले उपर मुर्गिया रखी, तो ये गाजरा पट रही हाँ आदि ना बहुत शौक नाल खाता है, जिदा बेचारी चाहती मैं थोड़ी जी पट के ला जाती हूँ। अच्छा अच्छा हाँ जी गाजरा पट रहे, माशाल्लाह घर दियाँ गाजरा मैं लागे जाके दिखाऊनी, देखो माशाल्लाह गाजरा भी
ਸਹੀ ਵੀ ਜਿੱਦਾਂ ਵੀ ਹੁੰਦੀਆਂ ਵਾ ਜ਼ਿਮੀਦਾਰਾਂ ਨੇ ਬੀਜੀਆਂ ਹੋਈਆਂ ਵੀ ਇੰਨੀਆਂ ਤਾਂ ਨਹੀਂ ਹੈਗੀਆਂ ਤੇ ਫੇਰ ਵੀ ਸਹੀ ਆ ਚਲ ਆਪਣੇ ਘਰ ਦੇ ਗੁਜ਼ਾਰੇ ਜੋਗੇ ਹੋਣ ਘਰ ਦੇ ਵਾਸਤੇ ਠੀਕ ਨਹੀਂ ਹੁੰਦੇ ਘਰ ਦੇ ਗਾਜਰ ਖਾਣ ਲਈ ਉਦੋਂ ਸਿਮਿਆਂ ਦੇ ਹਾਦੀ ਆ ਜਾਂਦੇ ਕਿਆਰੀ ਹਾਂਜੀ ਹਾਂਜੀ ਅਸੀਂ ਗਾਜਰਾਂ ਪੱਟ ਕੇ ਧੋ ਕੇ ਸੋਹਣੀਆਂ ਖਾ ਲਈਆਂ ਆਰਾਮ ਨਾਲ ਤੇ ਗਾਜਰਾਂ ਜਿਹੜੀਆਂ ਮਛਲਾ ਨੇ ਬੀਜੀਆਂ ਆ ਸਾਹਮਣੇ ਪਲਾਟ ਤਾਂ ਇਹ ਦੇਖੋ ਗਾਜਰਾਂ ਫੜ ਗਈਆਂ ਇਹ ਗਾਜਰਾਂ ਲਾਈਆਂ ਹੋਈਆਂ ਧਨੀਆ ਦੇਖੋ ਮਾਸ਼ਾਅੱਲਾ ਲਾਇਆ ਹੋਇਆ ਧਨੀਆ ਮੇਰਾ ਕਾਫੀ ਮੇਰੇ ਤਾਂ ਕਿਆ ਹਾਂਜੀ ਹਾਂਜੀ ਖੇਲ ਦੇ ਵਿੱਚ ਮੰਮੀ ਤੇ ਕੈਰੀਆਂ ਬਣਾ ਬਣਾ ਲਾਇਆ ਮਾਸ਼ਾਅੱਲਾ ਬਹੁਤ ਪਿਆਰਾ ਹੋਇਆ ਕੱਲ ਨਾ ਮੈਂ ਦੋ ਟੋਕਰੀਆਂ ਤੋੜ ਕੇ ਆਪਣੇ ਮੁਹੱਲੇ ਚ ਵੰਡੀਆਂ ਸਾਰਿਆਂ ਨੂੰ ਮੈਂ ਕਿਹਾ ਵੀ ਤੁਸੀਂ ਸਾਰੇ ਖਾਓ ਪਾ ਸਹੀ ਆ ਗਏ ਮਾਸ਼ਾਅੱਲਾ ਹੁਣ ਵੱਡੀ ਵੱਡੀ ਮੁਹੱਲੇ ਚ ਵੀ ਦੇਣੀ ਚਾਹੀਦੀ ਚੀਜ਼ ਹਾਂਜੀ ਇਹ ਲਾਏ ਹੋਏ ਪਿਆਜ਼ ਮੰਮੀ ਲਾਉਣੇ ਮਿਰਚਾਂ ਤੇ ਪਿਆਜ਼ ਹਨ ਕੈਰੀ ਬਣਾ ਕੇ ਮੰਮੀ ਲਾਉਣੇ ਨਾ ਹੋ ਜੀ ਲਾ ਦਿਓ ਨਾ ਨਹੀਂ ਦੇਣਾ ਹਾਂਜੀ ਮੰਮੀ ਲਾਉਣੇ ਇਹ ਦੇਖੋ ਇਹ ਲਾਏ ਹੋਏ ਟਮਾਟਰਾਂ ਦੇ ਬੂਟੇ ਦੇਖੋ ਸ਼ਮੈਲਾ ਦੀ ਮੁਰਗੀਆਂ ਆ ਕੇ ਗੇਟ ਦੇ ਉੱਪਰ ਦੇਖ ਦਰਵਾਜ਼ੇ ਦੇ ਉੱਪਰ ਨਾ ਜਿਹੜਾ ਬਣੀ ਹੋਈ ਆ ਸਲਫ ਜਿਹੀ ਉਹਦੇ ਉੱਤੇ ਆ ਕੇ ਸਾਰੀਆਂ ਇਕੱਠੀਆਂ ਹੋ ਕੇ ਖੜ ਗਈਆਂ ਹਾਂਜੀ ਸਾਰੀਆਂ ਇਕੱਠੀਆਂ ਉੱਪਰ ਖੜ ਗਈਆਂ ਦੇ ਆ ਕੇ ਮੈਂ ਨਾਸ਼ਤਾ ਉਧਰ ਸ਼ਮੈਲਾ ਬੇਟੀ ਘਰੋਂ ਕਰ ਆਈ ਸੀ ਤੇ ਹੁਣ ਬੱਕਰੀਆਂ ਮੇਰੀਆਂ ਵੀ ਨਾਸ਼ਤਾ ਕਰ ਰਹੀਆਂ ਇਹ ਤਿੰਨ ਹੈਗੇ ਬੱਕਰੇ ਇੱਕ ਹੈਗੀ ਆ ਪੱਠ ਤੇ ਮੰਮਾ ਦਾਨਿਸ਼ ਦੀ ਵੀ ਬੀਜਣੀ ਕੁਛ ਠੀਕ ਹੈਗੀ ਲੈ ਜੀ ਆਂਡੇ ਜਿਹੜੇ ਮੈਂ ਸ਼ਮੈਲਾ ਬੇਟੀ ਕਹਿੰਦੀ ਸੀ ਇੱਧਰੋਂ ਲੈ ਜਾ ਤੇ ਉਹਨਾਂ ਦੀ ਮੁਰਗੀਆਂ ਨੇ ਫਿਰ ਦਿੱਤੇ ਨਹੀਂ ਸੀ ਤੇ ਹੁਣ ਮੈਂ ਆਂਡਿਆਂ ਦੀ ਦੁਕਾਨ ਤੋਂ ਲੈ ਆਈ ਤੇ ਹੁਣ ਮੁਰਗੀਆਂ ਬੇਟੀ ਲੱਗੀ ਆ ਥੋੜ੍ਹਾ ਜਿਹਾ ਧਨੀਆ ਕੱਟਣ ਥੋੜ੍ਹੀਆਂ ਜਿਹੀ ਭੂਕਾ ਕੱਟੂਗੀ ਥੋੜ੍ਹਾ ਜਿਹਾ ਧਨੀਆ ਕੱਟੂਗੀ ਕੱਟ ਕੇ ਤੇ ਫਿਰ ਬਣਾਉਂਦੇ ਹਾਂ ਨਾਲ ਵਿੱਚ ਆਂਡਿਆਂ ਦੇ ਮਿਕਸ ਕਰਕੇ ਕਿਉਂਕਿ ਆਂਡਿਆਂ ਦੇ ਵਿੱਚ ਮਿਕਸ ਕਰਕੇ ਜਿਹੜੇ ਬਹੁਤ ਮਜ਼ੇਦਾਰ ਲੱਗਦੇ ਆ ਹਾਂਜੀ ਆਂਡਾ ਫਰਾਈ ਕੀਤਾ ਹੋਇਆ ਬਹੁਤ ਪਿਆਰਾ ਲੱਗਦਾ ਇਹਨੂੰ ਪਾਲਕ ਦੇਖੋ ਮਾਸ਼ਾਅੱਲਾ ਕਿੜਕਿੜੀ ਬੜੀ ਹੋਈ ਹੋਈ ਹੈ ਅਤੇ ਧਨੀਆ ਵੀ ਕੱਟ ਲਿਆ ਵਾ ਹਾਂਜੀ ਧਨੀਆ ਲੈ ਲਿਆ ਥੋੜ੍ਹੀਆਂ ਭੁੱਕਾਂ ਲੈ ਲਓ ਅਤੇ ਮੰਮਾ ਦਾਨਿਸ਼ ਵੀ ਰੋ ਰਿਹਾ ਵਾ ਇਹ ਦੇਖੋ ਇਹ ਹੈਗਾ ਵੀ ਆ ਦੇਸੀ ਸਰਸੋਂ ਹੁਣ ਆਂਡਾ ਮੇਰੀ ਬੇਟੀ ਦਿੰਦੀ ਬਣਾ ਕੇ ਅਤੇ ਉਸ ਤੋਂ ਬਾਅਦ ਇਹ ਮੈਂ ਜਾਣਾ ਵਾ ਪਿੰਡ ਨੂੰ ਕਿਉਂਕਿ ਪਿੰਡ 'ਚ ਫੋਨ ਆਇਆ ਵਾ ਅਤੇ ਪਿੰਡ ਕੰਮ ਜਾਣਾ ਵਾ ਅਤੇ ਪਿੰਡ 'ਚ ਜਾਂਦੇ ਫਿਰ ਐਸ਼ਾ ਦੇ ਬੂ ਜਾ ਕੇ ਮੈਨੂੰ ਛੱਡ ਕੇ ਆਉਂਦੇ ਅਤੇ ਹਾਂਜੀ ਭੁੱਕਾ ਇਸ ਤਰ੍ਹਾਂ ਨਾਲ ਨਾਲ ਤੋੜ ਲਾ ਇਸ ਤਰ੍ਹਾਂ ਦੇਖੋ ਇਹ ਮੈਂ ਆਪਣੇ ਬਲੌਗ 'ਚ ਤੋੜ ਕੇ ਦਿੰਦੀ ਤੁਹਾਨੂੰ ਇਹ ਦੇਖੋ ਇਸ ਤਰ੍ਹਾਂ ਸੈਡ ਤੋਂ ਇਸ ਤਰ੍ਹਾਂ ਇਹ ਦੇਖੋ ਕਿਉਂਕਿ ਉੱਪਰੋਂ ਨਹੀਂ ਤੋੜੀ ਦੀ ਹੈਗੀ ਅਤੇ ਫਿਰ ਇਹਦਾ ਨਾ ਲਸਣ ਜਿਹੜਾ ਮੋਟਾ ਨਹੀਂ ਹੁੰਦਾ ਹੈਗਾ ਹਾਂਜੀ ਲਸਣ ਮੋਟਾ ਨਹੀਂ ਹੁੰਦਾ ਇਸ ਵਾਸਤੇ ਸੈਰ ਤੋਂ ਤੋੜ ਦੀ ਲੈ ਮੇਰੇ ਭੈਣ ਬਾਈਓ ਮੈਂ ਆਪ ਤੋੜ ਕੇ ਦਿੱਤੀ ਹਾਂ ਹੁਣ ਕਿਉਂਕਿ ਮੈਂ ਆਪਣੀ ਸਬਜ਼ੀ ਦੀ ਆਪਣੇ ਗਾਰਡਨ ਦੇ ਵਿੱਚ ਨਾ ਬਹੁਤ ਇਹਦੀ ਹਿਫਾਜ਼ਤ ਕਰਨੀ ਹੁੰਦੀ ਹੈ ਦੇਖੋ ਭੁੱਕਾਂ ਵੀ ਤੋੜ ਦਿੱਤੀਆਂ ਅਤੇ ਹੁਣ ਮੇਰੀ ਬੇਟੀ ਜਾ ਕੇ ਆਂਡਾ ਬਣਾ ਦਿੰਦੀ ਹੈ ਅਤੇ ਫਰਾਈ ਕਰ ਦਿੰਦੀ ਹੈ ਅਤੇ ਫਿਰ ਰੋਟੀ ਖਾਂਦੇ ਹਾਂ ਰੋਟੀ ਖਾ ਕੇ ਅਤੇ ਫਿਰ ਜਿੱਥੇ ਜਾਣਾ ਵਾ ਉਹ ਵਿੱਥੇ ਵੀ ਜਾਂਦੇ ਹਾਂ ਅਤੇ ਮੂੰਗਰੇ ਦੇਖੋ ਕਾਫੀ ਮਾਸ਼ਾਅੱਲਾ ਹਜੇ ਤਾਂ ਮੈਂ ਕੱਲ੍ਹ ਤੋੜੇ ਵੀ ਹੈ ਬਹੁਤ ਭਰੇ ਪਏ ਆ ਟਾਹਣੀਆਂ ਬਹੁਤ ਜ਼ਿਆਦਾ ਭਰੀਆਂ ਪਈਆਂ ਜੀ ਗਾਰਡਨ ਵਿੱਚੋਂ ਧਨੀਆ ਲੈ ਦਿੰਦਾ ਸੀਗਾ ਭੁੱਕਾਂ ਵੀ ਲੈ ਆਉਂਦੀਆਂ ਸੀ ਭੁੱਕਾਂ ਦੀ ਵੀ ਕਟਿੰਗ ਕਰ ਲਈ ਹੈ ਇੱਕ ਮਿਰਚ ਵਿੱਚ ਬਰੀਕ ਬਰੀਕ ਕੱਟੀ ਹੈ ਧਨੀਆ ਵੀ ਧਨੀਆ ਦੀ ਵੀ ਕਟਿੰਗ ਕਰ ਲਈ ਹੈ ਆਂਡੇ ਦੋ ਜਿਹੜੇ ਫਰਾਈ ਕਰਨੇ ਆਂਡੇ ਜਿਹੜੇ ਮੈਂ ਭੰਨ ਕੇ ਵਿੱਚ ਪਾ ਲਏ ਛਿਲਕੇ ਖੋਲ ਜਿਹੜੇ ਇਹਦੇ ਸਾਈਡ 'ਤੇ ਰੱਖ ਦਿੱਤੇ ਅਤੇ ਦੋ ਜਿਹੜੇ ਆਂਡੇ ਵਿੱਚ ਮਿਕਸ ਕਰਦੇ ਹਾਂ ਬਿਸਮਿਲ੍ਲਾਹਿ ਰਹਿਮਾਨ ਰਹੀਮ ਸਭ ਤੋਂ ਪਹਿਲੇ ਮਿਕਸ ਕਰਾਂਗੇ ਧਨੀਆ ਧਨੀਆ ਵਿੱਚ ਐਡ ਕਰ ਲਿਆ ਹਰੀ ਮਿਰਚ ਅਤੇ ਲਸਣ ਦੀਆਂ ਹਰੀਆਂ ਭੁੱਕਾਂ ਉਹ ਵੀ ਵਿੱਚ ਐਡ ਕਰ ਦਿੱਤੀਆਂ ਹੁਣ ਵਿੱਚ ਮਿਕਸ ਕਰਦੇ ਹਾਂ ਰੈੱਡ ਮਿਰਚ ਔਰ ਨਮਕ ਅੱਛੀ ਤਰ੍ਹਾਂ ਆਂਡੇ ਨੂੰ ਹੱਲ ਕਰ ਲੈਂਦੇ ਮਿਕਸ ਕਰ ਲੈਂਦੇ ਮਿਕਸ ਕਰਕੇ ਕਿਉਂਕਿ ਇਹਦੀ ਟਿੱਕੀ ਬਣਾਉਂਗੀ ਵਿੱਚ ਮਿਕਸ ਕਰਨ ਵਾਲਾ ਵੀ ਮੈਂ ਲਿਆਂਦਾ ਹੋਇਆ ਵਾ ਇੱਦਾਂ ਆਂਡਾ ਫਰਾਈ ਜਿਹੜਾ ਇੱਦਾਂ ਮਿਕਸ ਕਰ ਲਈਦਾ ਵਾ ਉਹ ਫਿਰ ਪਤਾ ਨਹੀਂ ਮੈਨੂੰ ਸਮਾਨ ਦੇ ਵਿੱਚ ਹੀ ਤਾਂ ਠਾਂ ਹੋਇਆ ਹੋਇਆ ਮੈਨੂੰ ਮਿਲਿਆ ਨਹੀਂ ਮੈਂ ਕਿਹਾ ਚਲੋ ਹੁਣ ਚਮਚੀ ਦੇ ਨਾਲ ਹੀ ਮਿਕਸ ਕਰ ਲੈਂਦੀ ਹਾਂ ਅੱਗ ਚੁੱਲ੍ਹੇ 'ਚ ਜਲ ਲਈ ਆ ਘੀ ਵਿੱਚ ਫਰਾਈ ਕਰਨ ਦੇ ਮੈਂ ਮਿਕਸ ਐਡ ਕਰ ਲਿਆ ਵਾ ਅਤੇ ਹੁਣ ਉੱਪਰ ਗਰਮ ਕਰਨਾ ਰੱਖਦੇ ਹਾਂ ਕਿਉਂਕਿ ਇਹ ਫਰਾਈ ਪੈਨ ਹੈਗਾ ਵਾ ਅੱਗ ਦੇ ਉੱਪਰ ਰੱਖਣ ਵਾਲਾ ਜਿਹੜਾ ਦੂਸਰਾ ਵਾ ਉਹ ਹੈਗਾ ਵਾ ਸਿਲੰਡਰ 'ਤੇ ਰੱਖਣ ਵਾਲਾ ਅਤੇ ਉਹਨੂੰ ਮੈਂ ਤਾਂ ਇਸ ਵਾਸਤੇ ਇਸਤੇਮਾਲ ਨਹੀਂ ਕਰਦੀ ਹੈਗੀ ਇਹ ਅੱਗ 'ਤੇ ਰੱਖ ਕੇ ਫਿਰ ਇਹ ਸਟੀਲ ਦਾ ਵਾ ਅਤੇ ਹੁਣ ਅੱਛੀ ਤਰ੍ਹਾਂ ਘੀ ਜਿਹੜਾ ਉਹ ਗਰਮ ਹੋ ਜਾਂਦਾ ਵਾ ਮੰਮਾ ਦਾਨਿਸ਼ ਵੀ ਰੋ ਰਿਹਾ ਵਾ ਅੱਜ ਮੰਮਾ ਦਾਨਿਸ਼ ਦੀ ਵੀ ਤਬੀਅਤ ਖਰਾਬ ਵਾ
ਹੁਣ ਥੋੜਾ ਇੱਕ ਚੁੱਪ ਕੀਤਾ ਵਾ ਤੇ ਬਾਲਣ ਵੀ ਸਾਡੇ ਬਿਲਕੁਲ ਖਤਮ ਹੋ ਗਿਆ ਵਾ ਤੇ ਹੋਰ ਐਸ਼ਾ ਦੇ ਪੁੰਨ ਕਹਿੰਦੇ ਹਾਂ ਵੀ ਬਾਲਣ ਵੀ ਲਿਆ ਕੇ ਦਿਓ ਸਾਨੂੰ ਸ਼ੁਕਰ ਅੱਲਾ ਦਾ ਜਿਹੜੇ ਅੱਗੇ ਅਸੀਂ ਬੂਟੇ ਲਏ ਸੀ ਪਿੰਡ ਦੇ ਵਿੱਚੋਂ ਤੇ ਬੂਟੇ ਜਿਹੜੇ ਉਹ ਮਾਲਟਿਆਂ ਦੇ ਜਿਹੜਾ ਬਾਲਣ ਕੱਟ ਕੇ ਲਿਆਂਦਾ ਸੀਗਾ ਉਹ ਬਹੁਤ ਹੀ ਅੱਛਾ ਜਲ ਗਿਆ ਕਿਉਂਕਿ ਸਾਡੀ ਸਰਦੀਆਂ ਪੂਰੀਆਂ ਵੀ ਲੰਘ ਗਈਆਂ ਤੇ ਮੋਟਾ ਬਾਲਣ ਦਾ ਹੈਗਾ ਵਾ ਤੇ ਹੁਣ ਉਹਨੂੰ ਕਹਾਂਗੇ ਵੀ ਚਿਰਾ ਕੇ ਸਾਨੂੰ ਉਹ ਹੀ ਲਿਆਉਣ ਦਿਓ ਆਰੇ ਦੇ ਤੇ ਹੁਣ ਵਿੱਚ ਮੈਂ ਮਿਕਸ ਕਰਦੀ ਹਾਂ ਅੰਡਾ ਹਰੀਆਂ ਪੂਕਾਂ ਧਨੀਆ ਮਿਰਚ ਇਹਦਾ ਪਾ ਕੇ ਹਰੀਆਂ ਮਿਰਚਾਂ ਪਾ ਕੇ ਅਤੇ ਇਹਦੀ ਟਿੱਕੀ ਬਣਾ ਕੇ ਅੰਡੇ ਦੀ ਖਾਓ ਬੜੀ ਮਜ਼ੇਦਾਰ ਬਣਦੀ ਹੈ ਅਤੇ ਹੁਣ ਟਿੱਕੀ ਜਿਹੜੀ ਆ ਇਹ ਅੱਛੀ ਤਰ੍ਹਾਂ ਤਿਆਰ ਹੋ ਜਾਂਦੀ ਹੈ ਅਤੇ ਫਿਰ ਮੈਂ ਪਲੇਟ ਦੇ ਵਿੱਚ ਨਾਲ ਪਾ ਲਾ ਜੀ ਮਾਸ਼ਾਲਾ ਅੰਡਾ ਫਰਾਈ ਹੋ ਚੁੱਕਾ ਵਾ ਅਤੇ ਹੁਣ ਐਸ਼ਾ ਦੇ ਬੂਹੇ ਖਾਂਦੇ ਹਾਂ ਨਾਸ਼ਤਾ ਮਾਸ਼ਾਲਾ ਅੰਡਾ ਫਰਾਈ ਹੋ ਗਿਆ ਵਾ ਅਤੇ ਇਸੀ ਸਾਡੀ ਅੱਜ ਦੀ ਵੀਡੀਓ ਅਗਰ ਜੇ ਮੇਰੇ ਭੈਣ ਭਰਾਵਾਂ ਨੂੰ ਪਸੰਦ ਆਈ ਹੋਵੇ ਲਾਈਕ ਕਰਿਓ ਸ਼ੇਅਰ ਕਰਿਓ ਕਮੈਂਟ ਸਾਨੂੰ ਜ਼ਰੂਰ ਦੱਸਿਓ ਆਪਣੀਆਂ ਦੁਆਵਾਂ ਸਾਨੂੰ ਬਹੁਤ ਜ਼ਿਆਦਾ ਯਾਦ ਰੱਖਿਓ ਅਸੀਂ ਵੀ ਆਪਣੇ ਭੈਣ ਭਰਾਵਾਂ ਨੂੰ ਬਹੁਤ ਯਾਦ ਰੱਖਦੇ ਹਾਂ ਭੈਣ ਭਰਾਵਾਂ ਨੂੰ ਤੰਦਰੁਸਤੀ ਦੇਵੇ ਸਿਹਤ ਦੇਵੇ ਜੜਬੇ ਔਲਾਦ ਦਾ ਤਲਾ ਨੇਕ ਔਰ ਸਾਰੀਆਂ ਔਲਾਦ ਦੇਵੇ ਜਿਵੇਂ ਮੇਰੀ ਯੂਟਿਊਬ ਫੈਮਿਲੀ ਅੱਲਾ ਪਾਕ ਸਾਹਿਬ ਨੂੰ ਤੰਦਰੁਸਤੀ ਸਿਹਤ ਦੇਵੇ ਅਤੇ ਮਮਨ ਦਾ ਆਨੰਦ ਜੀ ਤਬੀਅਤ ਖਰਾਬ ਆ ਤਾਰ ਹੋ ਰਿਹਾ ਵਾ ਬੈਕ ਅਤੇ ਫਿਰ ਮਿਲਾਂਗੇ ਨੈਕਸਟ ਵੀਡੀਓ ਵਿੱਚ ਸਾਨੂੰ ਦਿਓ ਇਜਾਜ਼ਤ ਅੱਲਾ ਹਾਫਿਜ਼।